ਤੁਹਾਨੂੰ ਮੈਂ ਮਾਇਓਨੀਜ਼ ਬਣਾਉਣੀ ਦੱਸ ਲਈ ਹੈ, ਜਿਹੜੇ ਰੋਲ ਪਰਾਠੇ 'ਚ ਲੱਗਦੀ ਹੈ, ਬਰਗਰ 'ਚ ਲੱਗਦੀ ਹੈ, ਸ਼ਵਾਰਮੇ 'ਚ ਲੱਗਦੀ ਹੈ ਔਰ ਲੋਕ ਬਹੁਤ ਪਸੰਦ ਕਰਦੇ। ਉਮੀਦ ਤੁਹਾਨੂੰ ਵੀ ਪਸੰਦ ਆਏਗੀ। 3 ਜਵੇ ਲਸਣ ਦੇ, 1 ਟੇਬਲਸਪੂਨ ਸਿਰਕਾ, ਅੱਧੇ ਤੋਂ ਥੋੜਾ ਨਮਕ, ਅੱਧੇ ਤੋਂ ਵੀ ਥੋੜੀ ਕਾਲੀ ਮਿਰਚ, 2 ਚਮਚੇ ਚੀਨੀ, 2 ਅੰਡੇ, 1 ਕੱਪ ਆਇਲ। ਇਹਨਾਂ ਨੂੰ ਮੈਂ ਇਹ ਵਿੱਚ ਪਾਉਣ ਲੱਗੀ। ਇਹ ਅੰਡੇ, ਇਹ 2 ਅੰਡੇ ਬਸ ਇਹ 'ਚ ਪਾ ਦਿੱਤੇ ਨੇ। ਇਹ 3 ਜਵੇ ਵੀ ਇਹ ਹੁਣ ਮੈਂ ਮਸਾਲੇ ਪਾਉਣ ਲੱਗੇ, ਚੀਨੀ, ਨਮਕ, ਕਾਲੀ ਮਿਰਚ। ਇਹ ਤਾਂ ਬਿਸਮਿल्लाह। बिस्मिल्लाहिर्रहमानिर्रहीम। ਇਹ ਮਸ਼ੀਨ ਮੈਂ ਚਲਾਉਣ ਲੱਗਣੀ ਹੈ ਤੇ ਮਸ਼ੀਨ ਚਲਾਈ ਰੱਖਣੀ। ठीक होना शुरू हो गया। देख
ਮਾਇਓਨੀਜ਼ ਹੁਣ ਤਿਆਰ ਹੋ ਗਈ ਹੈ। ਤੁਸੀਂ ਸ਼ਵਾਰਮੇ ਤੇ ਲਗਾ ਸਕਦੇ ਹੋ, ਤੁਸੀਂ 버ਗਰ ਤੇ ਲਗਾ ਸਕਦੇ ਹੋ, ਤੁਸੀਂ ਰੋਲ ਪਰਾਠੇ ਤੇ ਲਗਾ ਸਕਦੇ ਹੋ। ਇਹ ਬਹੁਤ ਹੀ ਮਜ਼ੇਦਾਰ ਹੈ, ਬਹੁਤ ਬਹੁਤ ਹੀ ਪਸੰਦ ਆਏਗੀ ਤੁਹਾਨੂੰ। ਆਪ ਵੀ ਤੁਸੀਂ ਖਾਓ, ਆਪ ਵੀ ਟਰਾਈ ਕਰੋ, ਆਪਣੇ ਅਜ਼ੀਜ਼ਾਂ ਨਾਲ ਵੀ ਟਰਾਈ ਕਰੋ। ਮੇਰੇ ਚੈਨਲ ਸਬਸਕ੍ਰਾਈਬ ਕਰੋ, ਮੇਰੇ ਚੈਨਲ ਨੂੰ ਲਾਈਕ, ਬੈਲ ਆਈਕਨ ਨੂੰ ਜ਼ਰੂਰ ਦਬਾਉਣਾ। ਆਪਣਾ ਬਹੁਤ ਸਾਰਾ ਖਿਆਲ ਰੱਖਣਾ। ਅੱਲਾ ਹਾਫਿਜ਼।